चोपर कव शूटर कव जे रंधावा कव कि बी जे रंधावा कव बी जे रंधावा तो जे रंधावा आना क्यों पिया और की डिफरेंस है इन्होंने दोवे बस मैं इदा लगता है कि वह मेरी मर्जी का नाम नहीं रखा हुआ कि सो जो मेरा दिल किया कि हम मैं बदल दिना मैं बदलता मैं लगता मैं यार असली हाँ मैं किसी चीज़ की घबराहट नहीं हैगी मैं लोगों को आ ना दसदा कि मेरा कोई मेरी माड़ी गल ना पता लग जाए मैनू हैगा जो है सारे को पता ही है सारे ने मेरी इंटरव्यू पहलिया भी देखिया ही ने सो मैं जिदा का इंसान हैगा मैं उ मैं अग्रैसिव बहुत घट हूँ पहला बहुत हो गया बड़ी लड़ाइया लड़ लिया बहुत लोगों लड़ लिया इतना फिर हौली हौली पता लग्या कि ये कुछ नहीं रखे इन्हें सब कामों के कुछ ऐसे एक्टर सोचे होने मन जिन्हों काम नहीं करना नहीं नहीं इदा की कोई गल नहीं जो एक्टर एक्टर तो मैं किसी भी नहीं करना मैं क्यों करूँगा मैं खुद एक्टर हाँ मैं दो वाला काम ही नहीं करना कोई क्योंकि मैं ऑलरेडी जा के देख लिया ना मैं पूछ लिया सारे बी मैं काम दे दो फिर किसी ने नहीं दिता जी चीज़ तो मैं मेहनत करदा वो मैं आपकी चीज़ समझ के ही मेहनत करदा किसी होर स्क्रीन शेयर करूँगा अगला ना करे करे मैं क्यों परेशानी लैनी हाँ जेडे भी सैलीब्रिटीज़ ने गल कही है तो वो पता लगता है कि इनसिक्योरिटी करके कही होगी पंजाब के नौजवानों लिए क्योंकि पंजाब के नौजवान तो कह रहे अभी देखनी है ना सो इदा की कोई गल नहीं सी मैं अपनी फिल्म आप ही एडिट करवा जड़ियाँ हूँ भी आ रही पहली भी आप ही एडिट कराई अभी आप ही एडिट कराई आप ही पहना सारिया चीज़ों से हाँ पर आने वाले टाइम से मैं अपनिया मैं आप लिखता भी आप फिल्म सो पर आने वाले टाइम से जिन्हें तक मैं को पैसे नहीं आते प्रोड्यूस करने लिए मैं आप फिल्म आप लिखी हुई आप डायरैक्ट करूँ कोई इदा का सिचुएशन क्रिएट हुई है कोई इदा की सैलीब्रिटी सामने बैठी जिन्हों क्वेश्चन करने तो पहला खुद नर्वस हो और ब्लैंक हो गए हो तुसी किसी चीज़ की तैयारी करके जाने फिर तुसी नर्वस होने हाँ मैं कभी तैयारी नहीं की मैं ही बह जाता ही जाके नहीं नहीं मैं इदा के काम च नहीं पता यार मेरा काम एक्टिंग करना है वो सब शोशेबाजियाँ पूरा मैं फिल्मी जंक्शन देख रहे सारे दर्शकों का मैं अभिषेक स्वागत करता वैल जे रंधावा साडे नाल बैठे ने इन्हां दी दो फिल्म्स आ रही ने इस महीने शूटर ते चोबर इन्हां नाल गलबात करांगे इन्हां दे फिल्मी सफर बारे जाणांगे होर भी काफ़ी गल्लां होणगियां तो स्वागत करते सर पहले तो तुहाडा की हाल चाल ठीक ठाक बहुत वधिया वीरे थैंक यू सो मच चोबर कवां शूटर कवां जे रंधावा कवां कि बी जे रंधावा कवां तुसीं वीरे जे ओह तुहाडा दिल करदा ओह कहो जी कोई चक्कर नहीं गा बी जे रंधावा तो जे रंधावा दे विच आउणा क्यों पिया और की डिफरेंस है इन्होंने दोवों के सिर्फ बी नाम हटाता अगों सो कोई डिफरेंस नहीं है इदा का मेजर खास कोई कारण भी नहीं है एडा कि क्यों आना पाया बस मैं इदा लगता है कि वह मेरी मर्जी का नाम नहीं रख्या हुआ सी सो जो मेरा दिल किया कि हूँ मैं बदल दिना मैं बदलता ओके एंकर रहे हो हूँ एक्टर हो मतलब फिल्म से तोड़िया आने वाली ही ने ट्रांजैक्शन हुई है उस ट्रांजैक्शन के किन्ना क तुहानू लगा कि मैनू बहुत औखा होना पाया या तुहानू स्मूथली लगा कि हाँ मैं ठीक हाँ मैं कैमरा फेस करता सी मेरे लिए सौखा ही है काम नहीं वीरे इदा का कोई प्रॉब्लम नहीं सी मैनू कि कोई औखा होना पाया बंदे नू पता ही नहीं लगता हुंदा जो बंदा चीज़ा सीखता है ना वो सीखते सीखते नहीं पता लगता हुंदा वो तो बाहरले लोग दस सकते थोनू कि हाँ तुम आ चीज़ सीख चुके हो नहीं तो जिहड़ा सीखता उस जर्नी के दौरान नहीं पता चलता कि तुम किन्ने क बदल गए या किन्ना क तुम चेंज ले आंदा किन्ना क चंगा काम सीख लिया सो ये वधिया सीगा एंड वधिया ही होया तुहाडी फिल्म आ रही ने दोवें शूटर ते चोबर वो किहड़ी चीज़ है जो तुहानू डिफरेंट बनाती है मतलब वो की डिफरेंट दोगे तुसी ऑडियंस नू कि लोग तुहाडी फिल्म देखन मैं लगता मैं यार असली हाँ मैनू किसी चीज़ की घबराहट नहीं हैगी कि मैं लोगों को आ ना दसदा कि मेरा कोई मेरी माड़ी गल ना पता लग जाए मैनू हैगा जो हैगा सारे नू पता ही है सारे ने मेरी इंटरव्यू पहलिया भी देखिया ही ने सो मैं जिदा का इंसान हैगा मैं उही हाँ सो मोस्टली इंडस्ट्री से प्रॉब्लम आती होंगी है कि आर्टिस्ट आपका आप लुकाते हैं ओरिजिनल साइड लुका लेंगे ने मेरे च यही वक्रा शायद मैं लुका नहीं कुछ तुहाडी फिल्म आ रही है यूथ लिए तो आइकन बनी गए हो जो ताडा शूटर का ट्रेलर आया सी लोगों ने काफ़ी पसंद किया खासकर पंजाब के नौजवानों ने जो बॉयज़ आ खासकर उन्होंने यूथ आइकन हो गर्ल्स लिए कोई स्पेशल करोगे जो दो फिल्म चलदियाँ ने अगे तो कोई रोमांटिक फिल्म करना चाहोगे जी जी मैं एक रोमांटिक फिल्म कर रहा हूँ एक नॉवल पर बेस है हिंद पाक बॉर्डरनामा तो वो बहुत वड्डी फिल्म आ पंजाब लिए बहुत वड्डी फिल्म आ तो मैं सिर्फ ये वेट करना कि उन्होंने फिल्म बनाने उदा के प्रोड्यूसर्स सो उदा की टीम मिले ता कि मैं उस फिल्म नू ओडा ही वड्डा बना सका जिड्डी वधिया ते वड्डे तरीके नाल लिखी गई है शूटर हुण चौपाल ते रिलीज़ हो रही है जी फिल्म दा इंसाफ होया फिल्म दा रिलीज़ हाँ रिलीज़ नाल इंसाफ होया हाँ जी फिल्म वीरे फिल्म एक ओ चीज़ होंदी जिते तुसी आर्टिस्ट मेहनत करदा ते लोकां तक पहुँचनी चाहीदी आ सो मेरी शूटर फिल्म मैनूं लगदा कि पंजाब च हर घर च बह के देखी आ पर वो लीक देख ली कईआं ने अद्धिआं ने जिहड़े रह गए सी उन्होंने थोड़िआं ने थिएटर च देख ली पर वो जिहड़ी फुल फ्लैज फिल्म आ हले भी किते अवेलेबल नहीं सीगी सो चौपाल ते रिलीज़ हो रही है फाइनली सो 5 नवंबर नूं सारे लोग देखण गए ते वधिया गल आ
ਤੁਹਾਡੀ ਫਿਲਮ ਆਉਣੀ ਸੀ ਨਾ ਸ਼ੂਟ ਟ੍ਰੇਲਰ ਹੈ ਕਾਫੀ ਸੈਲੀਬ੍ਰਿਟੀਜ਼ ਤੋਂ, ਮੈਂ ਖੁਦ ਪਰਸਨਲੀ ਟੇਕ ਲਿਆ, ਪਬਲਿਕ ਓਪੀਨੀਅਨ ਵੀ ਲਿਆ, ਸ਼ਾਇਦ ਤੱਕ ਤੁਹਾਡੇ ਤੱਕ ਪਹੁੰਚਿਆ ਵੀ ਹੋਵੇ, ਪਬਲਿਕ ਯੂਥ ਦੀ ਗੱਲ ਕਰੀਏ, ਲੋਕਾਂ ਨੇ ਕਿਹਾ ਠੀਕ ਆ ਅਸੀਂ ਫਿਲਮ ਦੇਖਾਂਗੇ, ਫਿਲਮ ਕੁਛ ਐਸੀ ਗੱਲ ਨਹੀਂ ਹੈਗੀ, ਕਿਉਂਕਿ ਜਦੋਂ ਅਸੀਂ ਡਾਕੂਆਂ ਦਾ ਮੁੰਡਾ ਦੇਖੀਏ ਜਾਂ ਰੁਪਿੰਦਰ ਗਾਂਧੀ ਦੇਖੀਏ ਤਾਂ ਨੋਰਮਲ ਜੇ ਗੱਲ ਹੈ ਬਿਲਕੁਲ। ਸੈਲੀਬ੍ਰਿਟੀਜ਼ ਨੇ ਆਪੱਤੀ ਜਿਤਾਈ ਥੋੜ੍ਹੀ ਜਿਹੀ ਵੀ ਪੰਜਾਬ ਦੇ ਨੌਜਵਾਨਾਂ ਲਈ ਮਾੜੀ ਰਹੇਗੀ ਇਹ ਫਿਲਮ, ਕੁਛ ਕਹਿਣਾ ਚਾਹੋਗੇ? ਹਾਂ, ਜਿਹੜੇ ਵੀ ਸੈਲੀਬ੍ਰਿਟੀਜ਼ ਨੇ ਗੱਲ ਕਹੀ ਹੈ ਤਾਂ ਉਹ ਪਤਾ ਲੱਗਦਾ ਹੈ ਕਿ ਇਨਸਿਕਿਉਰਿਟੀ ਕਰਕੇ ਕਹੀ ਹੋਊਗੀ ਪੰਜਾਬ ਦੇ ਨੌਜਵਾਨਾਂ ਲਈ, ਕਿਉਂਕਿ ਪੰਜਾਬ ਦੇ ਨੌਜਵਾਨ ਤਾਂ ਕਹਿ ਰਹੇ ਅਸੀਂ ਦੇਖਣੀ ਹੈ, ਹੈ ਨਾ। ਸੋ ਇੱਦਾਂ ਦੀ ਕੋਈ ਗੱਲ ਨਹੀਂ ਸੀਗੀ, ਇੱਦਾਂ ਦੀ ਗੱਲਾਂ ਬਣਾਈਆਂ ਗਈਆਂ ਨੇ। ਸੋ ਮੇ ਬੀ ਉਹ ਦੇ ਫੀਲ ਇਨਸਿਕਿਉਰ, ਉਹਨੂੰ ਐਂ ਲੱਗਦਾ ਹੋਊਗਾ ਕਿ ਇਹ ਫਿਲਮ ਆ ਗਈ ਤਾਂ ਕਿਤੇ ਇੱਦਾਂ ਦੀਆਂ ਫਿਲਮਾਂ ਹੀ ਨਾ ਦੇਖਣ ਲੱਗ ਜਾਣ ਲੋਕ, ਅਸੀਂ ਇੱਦਾਂ ਦੀਆਂ ਫਿਲਮਾਂ ਕਿੱਦਾਂ ਬਣਾਵਾਂਗੇ। ਸੋ ਮੇ ਬੀ ਇਹ ਰੀਜ਼ਨ ਹੋ ਸਕਦਾ। ਸੁਖਾ ਕਾਲਵਾ ਦੀ ਉਹ ਇੱਕ ਤਰ੍ਹਾਂ ਨਾਲ ਬਾਇਓਪਿਕ ਸੀ, ਤੁਹਾਡੇ 'ਤੇ ਕੋਈ ਅਸਰ ਪਿਆ ਜਦੋਂ ਤੁਸੀਂ ਸ਼ੂਟ ਕਰਦੇ ਪਏ ਸੀ, ਜਦੋਂ ਫਿਲਮ ਬਣ ਕੇ ਤੁਹਾਡੇ ਸਾਹਮਣੇ ਆਈ ਹੈ, ਤੁਸੀਂ ਤੁਹਾਡਾ ਕੀ ਰਿਐਕਸ਼ਨ ਸੀ ਫਿਲਮ ਦੇਖਣ ਤੋਂ ਬਾਅਦ? ਬਾਇਓਪਿਕ ਨਹੀਂ ਸੀਗੀ, ਉਹ ਇੱਕ ਕਰੈਕਟਰ ਤੋਂ ਇੰਸਪਾਇਰ ਹੋਈ ਫਿਲਮ ਸੀਗੀ। ਸੋ ਮੈਂ ਜਦੋਂ ਫਿਲਮ ਨੂੰ ਸ਼ੂਟ ਕੀਤਾ, ਮੈਂ ਪੂਰਾ ਦਿਲੋਂ ਕੀਤਾ ਹਰ ਇੱਕ ਚੀਜ਼ ਨੂੰ, ਮੈਂ ਜੋ ਨਿਭਾ ਸਕਦਾ ਸੀ ਜੇ 100% ਸੀ ਤਾਂ ਮੈਂ ਉਹਨੂੰ 500 ਕੀਤਾ। ਸੋ ਮੈਨੂੰ ਵਧੀਆ ਲੱਗਿਆ ਕਿ ਲੋਕਾਂ ਨੇ ਮੇਰਾ ਕੰਮ ਦੇਖਿਆ, ਐਂਡ ਉਹਨਾਂ ਨੂੰ ਵਧੀਆ ਵੀ, ਉਹਨਾਂ ਨੂੰ ਵੀ ਵਧੀਆ ਲੱਗਿਆ ਕਿ ਹਾਂ ਯਾਰ ਇਹ ਬੰਦੇ ਨੇ ਵਧੀਆ ਕੰਮ ਕੀਤਾ। ਚੋਬਰ ਆ ਰਹੀ ਹੈ ਹੁਣ, ਚੋਬਰ ਦੀ ਗੱਲ ਕਰੀਏ ਤਾਂ ਡਿਫਰੈਂਟ ਜੋਨਰ ਆ ਇੱਕ ਤਰ੍ਹਾਂ ਨਾਲ। ਚੋਬਰ ਦਾ ਜਦੋਂ ਟ੍ਰੇਲਰ ਆਇਆ, ਮੈਂ ਪਰਸਨਲੀ, ਮੈਨੂੰ ਬਹੁਤ ਚੰਗਾ ਲੱਗਾ, ਮੈਨੂੰ ਤੁਹਾਡੀ ਐਕਟਿੰਗ ਤਾਂ ਚੰਗੀ ਲੱਗਦੀ ਲੱਗਦੀ ਹੈ, ਪਰ ਜੋ ਫਿਲਮ ਦੀ ਪ੍ਰੈਜੈਂਟੇਸ਼ਨ ਹੈ ਉਹ ਬਹੁਤ ਸੋਹਣੀ ਲੱਗਦੀ ਵੀ ਟ੍ਰੇਲਰ ਦੇ ਵਿੱਚ। ਤੁਹਾਡਾ ਫਸਟ ਡੇ ਕੀ ਸੀ ਜਦੋਂ ਚੋਬਰ ਦਾ ਟ੍ਰੇਲਰ ਬਣ ਕੇ ਸਾਹਮਣੇ? ਯਾਰ ਜਦੋਂ ਟ੍ਰੇਲਰ ਦੇਖਿਆ ਨਾ, ਟ੍ਰੇਲਰ ਮੈਂ ਪਹਿਲਾਂ 100 ਵਾਰ ਦੇਖ ਲਿਆ ਹੋਣਾ ਮੈਨੂੰ ਲੱਗਦਾ, ਪਰ ਉਹ ਜਦੋਂ ਐਡਿਟ ਹੁੰਦਾ ਸੀ। ਸੋ ਜਦੋਂ ਤੁਸੀਂ ਚੀਜ਼ ਇੰਨੀ ਦੇਖ ਲੈਂਦੇ, ਤੁਹਾਨੂੰ ਪਤਾ ਨਹੀਂ ਲੱਗਦਾ ਕਿ ਇਹ ਵਧੀਆ ਹੈ ਕਿ ਮਾੜੀ ਹੈ। ਸੋ ਮੈਂ ਨਿਊਟਰਲ ਹੀ ਸੀ, ਮੈਂ ਕਿਹਾ ਯਾਰ ਪਤਾ ਨਹੀਂ ਇਹ ਵਧੀਆ ਹੋਊਗਾ ਕਿ ਮਾੜਾ ਹੋਊਗਾ, ਕਿਉਂਕਿ ਆਪਣੀ ਚੀਜ਼ ਆ, ਮੈਂ ਆਪਦੀ ਚੀਜ਼ ਨੂੰ ਐਂ ਤਾਂ ਕਹਿ ਨਹੀਂ ਸਕਦਾ ਮੈਂ ਸਿਰਾ ਲਾਤਾ। ਸੋ ਮੈਂ ਵੇਟ ਕਰਦਾ ਸੀ ਕਦੋਂ ਉਹ ਰਿਲੀਜ਼ ਹੋਵੇ, ਕਦੋਂ ਉਹ ਲੋਕ ਉਹਦੇ ਓਪੀਨੀਅਨ ਦੇਣ, ਫਿਰ ਮੈਨੂੰ ਪਤਾ ਲੱਗਣਾ ਸੀ ਕਿ ਉਹ ਕਿਵੇਂ ਆ। ਸੋ ਜਦੋਂ ਰਿਲੀਜ਼ ਹੋਇਆ, ਫਿਰ ਲੋਕਾਂ ਨੇ ਕਿਹਾ ਵਧੀਆ, ਫਿਰ ਮੈਨੂੰ ਲੱਗਿਆ ਕਿ ਹਾਂ ਠੀਕ ਆ। ਐਕਟਿੰਗ 'ਤੇ ਕਿੰਨਾ ਕੁ ਵਰਕ ਕਰਦੇ ਹੋ ਜਦੋਂ ਕੋਈ ਕਰੈਕਟਰ ਮਿਲਦਾ, ਜਦੋਂ ਤੁਹਾਨੂੰ ਕਰੈਕਟਰ ਸੁਣਾਇਆ ਜਾਂਦਾ, ਉਸ ਤੋਂ ਬਾਅਦ ਤੁਹਾਡੇ ਮਾਈਂਡ 'ਚ ਕੀ ਪ੍ਰੈਪਰੇਸ਼ਨ ਚੱਲਦੀਆਂ ਨੇ? ਫਿਜ਼ੀਕਲ ਲੈਵਲ 'ਤੇ ਕੀ ਕੁਝ ਸੋਚਦੇ ਹੋ ਉਦੋਂ? ਫਿਜ਼ੀਕਲ ਲੈਵਲ 'ਤੇ ਨਹੀਂ ਜ਼ਿਆਦਾ ਸੋਚਦਾ, ਪਹਿਲਾਂ ਮੈਂ ਐਕਟਿੰਗ 'ਤੇ ਧਿਆਨ ਦਿੰਦਾ, ਕਿਉਂਕਿ ਤੁਹਾਡੇ ਸਕਰੀਨ 'ਤੇ ਜਦੋਂ ਥੀਏਟਰ 'ਚ ਜਾਂਦੇ ਆਹ ਚੀਜ਼ ਕੰਮ ਕਰਨੀ ਆ, ਤੁਸੀਂ ਪਤਲੇ ਮੋਟੇ ਸਰੀਰ ਡੋਲੇ ਇਹ ਕੰਮ ਨਹੀਂ ਆਉਂਦੇ ਉੱਥੇ। ਸੋ ਮੈਂ ਸੋਚਦਾ ਹੁੰਦਾ ਕਿ ਕਿਰਦਾਰ ਕੀ ਕਰ ਸਕਦਾ ਇਹਦੇ ਵਿੱਚ, ਕਿੱਦਾਂ ਦਾ ਕਿਰਦਾਰ ਹੋ ਸਕਦਾ, ਕਿਉਂਕਿ ਇੱਕ ਨਵੇਂ ਬੰਦੇ ਦੀ ਫਿਲਮ ਜਿਉਣੀ, ਇੱਕ ਨਵੇਂ ਬੰਦੇ ਦੀ ਜ਼ਿੰਦਗੀ ਜਿਉਣੀ ਆ ਤੁਸੀਂ। ਸੋ ਉਹਦੇ ਲਈ ਜਿੰਨੀ ਵੀ ਮਿਹਨਤ ਕਰਨੀ ਪੈਂਦੀ ਹੈ, 10-15 ਦਿਨ ਲੱਗਦੇ ਆ ਉਸ ਚੀਜ਼ ਨੂੰ ਆਪਣੇ ਆਪ 'ਚ ਢਾਲਣ ਲਈ, ਉਹਦੇ 'ਤੇ ਵਰਕ ਕਰਨ ਲਈ, ਫਿਰ ਉਹ ਮੈਂ ਕਰਦਾ। ਸ਼ੂਟਰ ਦੀ ਗੱਲ ਕਰੀਏ ਤਾਂ ਲੀਕ ਹੋ ਗਈ, ਹੁਣ ਚੌਪਾਲ 'ਤੇ ਆ ਰਹੀ ਹੈ, ਚੋਬਰ ਤੁਹਾਡਾ ਦੂਸਰਾ ਇੱਕ ਤਰ੍ਹਾਂ ਨਾਲ ਕਹਿ ਲਈਏ ਰਿਸਕ ਹੈ, ਤੁਹਾਡੀ ਦੂਸਰੀ ਫਿਲਮ ਆ, ਜੇ ਦੋਨੋਂ ਫਿਲਮ ਸਕਸੈਸਫੁਲੀ ਚੱਲਦੀਆਂ ਨੇ ਫਿਰ ਕੀ ਕਰੋਗੇ, ਅਤੇ ਜੇ ਦੋਵੇਂ ਨਹੀਂ ਚੱਲਦੀਆਂ ਨੇ ਫਿਰ? ਵੀਰੇ ਮੈਨੂੰ ਇੱਦਾਂ ਲੱਗਦਾ ਕਿ ਦੋਵੇਂ ਚੱਲਣਗੀਆਂ, ਦੋਵੇਂ ਪਹਿਲੀ ਚੱਲੀ ਹੋਈ ਆ ਫਿਲਮ, ਇੱਦਾਂ ਨਹੀਂ ਹੈ ਕਿ ਚੱਲੀ ਨਹੀਂ। ਸੋ ਉਹ ਸੁਪਰ ਹਿੱਟ ਫਿਲਮ ਸੀਗੀ, ਸਾਰੇ ਪੰਜਾਬ ਤਾਂ ਹੀ ਪੰਜਾਬ ਨੇ ਦੇਖੀ ਆ। ਸੋ ਚੋਬਰ ਵੀ ਚੱਲੂਗੀ, ਸੁਪਰ ਹਿੱਟ ਹੀ ਹੋਊਗੀ, ਅਤੇ ਇਸ ਤੋਂ ਬਾਅਦ ਮੈਂ ਇੱਦਾਂ ਦਾ ਸਿਨੇਮਾ ਬਣਾਊਂਗਾ ਜਿਹੜਾ ਪੰਜਾਬ ਨੂੰ ਨੈਸ਼ਨਲ ਲੈਵਲ 'ਤੇ ਜਾਂ ਇੰਟਰਨੈਸ਼ਨਲ ਲੈਵਲ 'ਤੇ ਰੀਪ੍ਰਜੈਂਟ ਕਰ ਸਕਦਾ। ਖੁਦ ਕਿੱਦਾਂ ਦਾ ਸਿਨੇਮਾ ਦੇਖਣਾ ਪਸੰਦ ਕਰਦੇ ਹੋ ਤੁਸੀਂ? ਮੈਂ ਕਿਸੇ ਵੀ ਤਰ੍ਹਾਂ ਦਾ ਜਿਹਦੇ 'ਚ ਵਧੀਆ ਸਿਨੇਮਾ, ਜੋ ਡਿਫਰੈਂਟ ਸਿਨੇਮਾ ਹੋਵੇ, ਮੈਂ ਕੋਈ ਵੀ ਫਿਲਮ ਦੇਖ ਲੈਂਦਾ, ਕੋਈ ਵੀ ਇੱਦਾਂ ਦੀ ਕੋਈ ਇਹ ਨਹੀਂ ਹੈ ਕਿ ਮੈਂ ਆਹੀ ਦੇਖਣਾ। ਲਾਸਟ ਫਿਲਮ ਯਾਦ ਹੈ ਕੋਈ ਦੇਖੀ ਹੋਵੇ ਤੁਸੀਂ, ਚਾਹੇ ਥੀਏਟਰ ਜਾਂ ਫੋਨ ਜਾਂ ਘਰ 'ਚ ਕਿਤੇ ਵੀ? ਕੰਤਾਰਾ ਦੇਖੀ ਹੁਣੇ, ਹਾਂ ਬਹੁਤ ਘੈਂਟ ਸੀਗੀ ਉਹ, ਬਹੁਤ ਐਪਰੀਸ਼ੀਏਟ ਕਰਨ ਵਾਲਾ ਕੰਮ ਆ। ਰਿਸ਼ਭ ਸ਼ੇਟੀ ਜਿਨ੍ਹਾਂ ਨੇ ਆਪ ਹੀ ਐਕਟਰ, ਆਪ ਹੀ ਡਾਇਰੈਕਟਰ, ਆਪ ਹੀ ਰਾਈਟਰ। ਤੁਹਾਡਾ ਮਨ ਕਰਦਾ ਕਿ ਯਾਰ ਮੈਨੂੰ ਵੀ ਖੁਦ ਡਾਇਰੈਕਟਰ ਬਣਨਾ ਚਾਹੀਦਾ, ਖੁਦ ਮੈਂ ਆਪ ਐਡਿਟ ਕਰਕੇ ਸੀਨ ਜਾਂ ਆਪ ਕੁਛ ਬਣਾਉਣਾ, ਕਿਉਂਕਿ ਐਕਟਰ ਤਾਂ ਤੁਸੀਂ ਹੋ, ਤੁਹਾਡੀ ਫਿਲਮ ਆ ਰਹੀਆਂ, ਤੁਹਾਡੀ ਪ੍ਰੈਜੈਂਟੇਸ਼ਨ ਪਤਾ ਲੱਗਦੀ ਹੈ, ਔਰ ਕ੍ਰੀਏਟਿਵ ਕੰਮ ਵੀ ਦਿਖਦਾ ਹੀ ਹੈ, ਮਨ ਕਰਦਾ ਕਿ ਯਾਰ ਇੱਧਰ ਵੀ ਹੱਥ ਅਜ਼ਮਾਉਣਾ ਚਾਹੀਦਾ। ਮੈਂ ਆਪਣੀਆਂ ਫਿਲਮਾਂ ਆਪ ਹੀ ਐਡਿਟ ਕਰਾਉਂਦਾ, ਜਿਹੜੀਆਂ ਹੁਣ ਵੀ ਆ ਰਹੀਆਂ, ਪਹਿਲੀ ਵੀ ਆਪ ਹੀ ਐਡਿਟ ਕਰਾਈ, ਵੀ ਆਪ ਹੀ ਐਡਿਟ ਕਰਾਈ, ਆਪ ਹੀ ਬਹਿਣਾ ਸਾਰੀਆਂ ਚੀਜ਼ਾਂ 'ਤੇ। ਹਾਂ ਪਰ ਆਉਣ ਵਾਲੇ ਟਾਈਮ 'ਚ ਮੈਂ ਆਪਣੀਆਂ, ਮੈਂ ਆਪ ਲਿਖਦਾ ਵੀ ਆਪਦੀਆਂ ਫਿਲਮਾਂ। ਸੋ ਪਰ ਆਉਣ ਵਾਲੇ ਟਾਈਮ 'ਚ ਜਿੰਨਾ ਤੱਕ ਮੇਰੇ ਕੋਲ ਪੈਸੇ ਨਹੀਂ ਆਉਂਦੇ ਪ੍ਰੋਡਿਊਸ ਕਰਨ ਲਈ, ਮੈਂ ਆਪਦੀਆਂ ਫਿਲਮਾਂ ਆਪ ਲਿਖੀਆਂ ਹੋਈਆਂ ਆਪ ਡਾਇਰੈਕਟ ਕਰੂੰਗਾ, ਉਦੋਂ ਜਦੋਂ ਮੇਰੇ ਕੋਲ ਪੈਸੇ ਆਉਣਗੇ, ਕਿਉਂਕਿ ਮੈਂ ਆਪ ਹੀ ਪ੍ਰੋਡਿਊਸ ਕਰਨਾ ਚਾਹੁੰਦਾ। ਸੋ ਮੈਂ ਕਰੂੰਗਾ ਇਹ ਸਾਰਾ ਕੁਛ। ਜਦੋਂ ਫਿਲਮਸ ਆਉਂਦੀਆਂ ਨੇ ਤੁਹਾਡੀਆਂ, ਤੁਹਾਡੀ ਫੈਮਿਲੀ ਤੱਕ ਟ੍ਰੇਲਰ ਪਹੁੰਚਦੇ ਹੋ, ਤੁਸੀਂ ਪਹੁੰਚਾਉਂਦੇ ਹੋ, ਉਹਨਾਂ ਦਾ ਪਰਸਨਲੀ ਕੀ ਰਿਐਕਸ਼ਨ ਹੈ? ਮਾਂ ਨੂੰ ਪੁੱਤ ਦਾ ਹਰ ਕੰਮ ਵਧੀਆ ਲੱਗਦਾ, ਸੋ ਉਹਨਾਂ ਲਈ ਤਾਂ ਮੈਂ ਜੋ ਕਰਦਾ ਵਧੀਆ ਹੀ ਹੈ, ਹੈ ਨਾ। ਮੇਨ ਤਾਂ ਲੋਕ ਨੇ ਜਿਹੜੇ ਦੱਸਣ ਵਾਲੇ ਨੇ। ਪੰਜਾਬੀ ਫਿਲਮਸ ਦੇਖਣਾ ਪਸੰਦ ਕਰਦੇ ਤੁਸੀਂ? ਹਾਂ ਮੈਂ ਸਾਰੀਆਂ ਫਿਲਮਾਂ ਦੇਖਦਾ, ਸਾਰੀ। ਫੇਵਰੇਟ ਕੋਈ ਜੋ ਤੁਸੀਂ ਰਿਕਮੈਂਡ ਕਰਨਾ ਚਾਹੋਗੇ ਆਡੀਅੰਸ ਨੂੰ ਕਿ ਆਹ ਫਿਲਮਾਂ ਜ਼ਰੂਰ ਦੇਖੋ, ਤਾਂ ਕਿ ਪਤਾ ਲੱਗੇ ਜੇ ਰੰਧਾਵਾ ਦਾ ਟੇਸਟ ਕੀ ਹੈ ਪਰਸਨਲੀ ਪੰਜਾਬੀ ਫਿਲਮਾਂ ਨੂੰ? ਪੰਜਾਬੀ ਫਿਲਮਾਂ 'ਚ ਬੜੀਆਂ ਘੈਂਟ, 1984 ਕਿੱਡੀ ਵਧੀਆ ਫਿਲਮ ਬਣੀ। ਸੋ ਵਧੀਆ ਫਿਲਮ ਆ, ਉਹ ਜਿਹੜੀ ਵਧੀਆ ਫਿਲਮ ਉਹਨੂੰ ਵਧੀਆ ਕਹਿਣਾ ਚਾਹੀਦਾ। ਹੋਰ ਕੁਝ ਮੂਵੀਜ਼ ਮਤਲਬ ਅਸੀਂ ਤੁਹਾਡਾ
ਜਦੋਂ ਐਂਕਰ ਸੀ ਕੋਈ ਇੱਦਾਂ ਦਾ ਸਿਚੁਏਸ਼ਨ ਕ੍ਰੀਏਟ ਹੋਈ ਜਾਂ ਕੋਈ ਇੱਦਾਂ ਦੀ ਸੈਲੀਬ੍ਰਿਟੀ ਸਾਹਮਣੇ ਬੈਠੀ ਜਿਹਨੂੰ ਕੁਐਸਚਨ ਕਰਨ ਤੋਂ ਪਹਿਲਾਂ ਤੁਸੀਂ ਖੁਦ ਨਰਵਸ ਹੋਏ ਹੋ ਔਰ ਤੁਸੀਂ ਬਲੈਂਕ ਹੋ ਗਏ ਹੋ ਅਤੇ ਪਤਾ ਨਾ ਲੱਗੇ ਹੁਣ ਸ਼ੋਅ ਅੱਗੇ ਕਿੱਦਾਂ ਚਲਾਉਣਾ? ਜਦੋਂ ਤੁਸੀਂ ਕਿਸੇ ਚੀਜ਼ ਦੀ ਤਿਆਰੀ ਕਰਕੇ ਜਾਂਦੇ ਫਿਰ ਤੁਸੀਂ ਨਰਵਸ ਹੁੰਦੇ ਆ। ਮੈਂ ਕਦੀ ਤਿਆਰੀ ਨਹੀਂ ਕੀਤੀ, ਮੈਂ ਹੀ ਬਹਿ ਜਾਂਦਾ ਸੀ ਜਾ ਕੇ, ਜੇ ਕੋਈ ਬੰਦਾ ਆ ਕੇ ਬੈਠਾ ਉਹਨੂੰ ਪੁੱਛ ਲੈਂਦਾ ਸੀ, ਜੋ ਮੈਨੂੰ ਚੰਗਾ ਲੱਗਦਾ ਮੈਂ ਉਹ ਪੁੱਛਦਾ ਸੀ। ਖੁਸ਼ ਹੁੰਦੇ ਸੀ ਕਿ ਯਾਰ ਯਾਰ, ਜਾਂ ਉਹਨਾਂ ਨੂੰ ਪਤਾ ਲੱਗਦਾ ਸੀ ਤੁਹਾਡੀ ਤਿਆਰੀ ਦਾ ਨਹੀਂ ਤਿਆਰੀ ਦਾ? ਤੁਹਾਨੂੰ ਲੱਗਦਾ ਸੀ ਕਿ ਮੈਂ ਆਪਣੇ ਲਈ ਉਹ ਮੈਟਰ ਨਹੀਂ ਕਰਦਾ, ਉਹਨਾਂ ਨੂੰ ਕੀ ਲੱਗਦਾ ਸੀ? ਮੇਰੇ ਲਈ ਮੈਨੂੰ ਮੈਟਰ ਕਰਦਾ, ਮੈਂ ਜੋ ਪੁੱਛ ਰਿਹਾ ਉਹਦਾ ਜਵਾਬ ਆ ਰਿਹਾ, ਜੇ ਮੈਂ ਉਹ ਮੇਰੀ ਗੱਲ ਦਾ ਜਵਾਬ ਨਹੀਂ ਦੇ ਰਿਹਾ ਤਾਂ ਮੈਂ ਉਹ ਦੁਬਾਰਾ ਰਿਪੀਟ ਕਰ ਦਿੰਦਾ ਸੀ। ਮੈਂ ਸਿਰਫ ਵੀਰੇ ਇਹ ਦੇਖਦਾ ਸੀ ਕਿ ਮੈਂ ਜੋ ਪੁੱਛਣਾ ਹੈ ਉਹਦਾ ਜਵਾਬ ਉਹਨਾਂ ਨੇ ਦੇਣਾ ਹੈ, ਉਹ ਜਵਾਬ ਦੇਣ ਆਏ ਨੇ, ਸੋ ਉਹਨਾਂ ਨੇ ਜਵਾਬ ਹੀ ਦੇਣਾ। ਤੁਹਾਡੇ BTS ਵੀ ਦੇਖੇ ਨੇ, ਸ਼ੂਟਰ ਫਿਲਮ ਦੇ ਤੁਸੀਂ ਅਪਲੋਡ ਕੀਤੇ ਸੀ, ਜ਼ਿਆਦਾ ਮਿਹਨਤ ਐਜ਼ ਐਨ ਐਕਟਰ ਤੁਹਾਨੂੰ ਕੀ ਲੱਗਦਾ ਕਿਹੜੀ ਫਿਲਮ 'ਤੇ ਤੁਸੀਂ ਖੁਦ ਕੀਤੀ ਹੈ? 19 ਕੀ ਵੀ ਹੋ ਸਕਦਾ ਪਰ ਜ਼ਿਆਦਾ ਤੁਹਾਨੂੰ ਲੱਗਦਾ ਇੱਥੇ ਐਕਸਟਰਾ ਐਫਰਟ ਕੀਤਾ ਮੈਂ? ਮਿਹਨਤ ਸਾਰੇ ਕਰਦੇ ਨੇ, ਮੈਂ ਵੀ ਕੀਤੀ ਆ, ਇੱਦਾਂ ਦੀ ਗੱਲ ਨਹੀਂ ਗੀ ਕਿ ਮੈਂ ਕੁਛ ਐਕਸਟਰਾ ਮਿਹਨਤ ਕੀਤੀ। ਯਾਰ ਉਸ ਫਿਲਮ ਦੇ ਵਿੱਚ ਮੈਂ ਮੇਰੀ ਬਸ ਇੱਕ ਚੰਗੀ ਆਦਤ ਕਹਿ ਲਓ, ਜਿੱਥੇ 100% ਲੱਗਣਾ ਹੁੰਦਾ ਮੈਂ ਉੱਥੇ 200 ਲਾਉਣਾ, ਸੋ ਮੈਂ ਹਰ ਇੱਕ ਚੀਜ਼ 'ਤੇ ਮਿਹਨਤ ਕਰਦਾ, ਉਹਦੇ ਕਿਰਦਾਰ 'ਤੇ, ਉਹਦੀ ਸ਼ੂਟਿੰਗ 'ਤੇ, ਬਾਅਦ 'ਚ ਐਡੀਟਿੰਗ 'ਤੇ, ਬਾਅਦ 'ਚ ਉਹਦੇ ਟ੍ਰੇਲਰ 'ਤੇ, ਉਹਦੇ ਗਾਣਿਆਂ 'ਤੇ, ਹਰ ਚੀਜ਼ 'ਤੇ ਮੈਂ ਕਿਸੇ ਚੀਜ਼ 'ਚੋਂ ਆਊਟ ਆਫ ਟੱਚ ਨਹੀਂ ਹੁੰਦਾ, ਸੋ ਇਕੱਲੀ ਇਕੱਲੀ ਚੀਜ਼ 'ਤੇ ਮਿਹਨਤ ਕਰਦਾ ਮੈਂ ਤਾਂ। ਪੰਜਾਬ ਦੇ ਕੁਝ ਜੋ ਸਿੰਗਰਸ ਨੇ ਜਾਂ ਐਕਟਰਸ ਨੇ ਅੱਗੇ ਜਾ ਕੇ ਬਾਲੀਵੁੱਡ ਦੇ ਵਿੱਚ ਪਹੁੰਚਦੇ ਨੇ, ਤੁਹਾਨੂੰ ਅਪਰੋਚ ਹੋਵੇ ਕਰਨਾ ਚਾਹੋਗੇ ਕੰਮ? ਮੈਂ ਆਲਰੇਡੀ ਕਰ ਰਿਹਾ ਇੱਕ ਹਿੰਦੀ ਫਿਲਮ ਦੁਰਲਭ, ਸੋ ਪਲੈਨ 'ਚ ਆਓ। ਮੇਰਾ ਅਗਲਾ ਸਵਾਲ ਨਾਲ ਹੀ ਇਹਦੇ ਨਾਲ ਰਲਦਾ ਮਿਲਦਾ, ਕੋਈ ਰਿਐਲਿਟੀ ਸ਼ੋਅ ਕਰਨਾ ਚਾਹੋਗੇ ਬਿਗ ਬੋਸ ਟਾਈਪ? ਨਹੀਂ ਨਹੀਂ, ਮੈਂ ਇੱਦਾਂ ਦੇ ਕੰਮਾਂ 'ਚ ਨਹੀਂ ਪੈਂਦਾ ਯਾਰ, ਮੇਰਾ ਕੰਮ ਐਕਟਿੰਗ ਕਰਨਾ ਹੈ, ਉਹ ਸਭ ਸ਼ੋਸ਼ੇਬਾਜ਼ੀਆਂ 'ਚੋਂ ਦੂਰ ਆ ਮੈਂ। ਓਕੇ, ਦੋ ਫਿਲਮਸ ਦੀ ਗੱਲ ਕਰੀ ਤਾਂ ਸ਼ੂਟਰ ਪਲੱਸ ਚੋਬਰ, ਥੋੜ੍ਹਾ ਜਿਹਾ ਅਗਰੈਸ਼ਨ ਦੇਖਣ ਨੂੰ ਮਿਲਦਾ ਦੋਵੇਂ ਕਰੈਕਟਰਸ ਦੇ ਵਿੱਚ, ਰੀਅਲ ਲਾਈਫ 'ਚ ਕਿੰਨਾ ਕੁ ਐਗਰੈਸਿਵ ਹੁੰਦੇ ਕਿਹੜੀ ਚੀਜ਼ ਨੂੰ ਲੈ ਕੇ? ਯਾਰ ਮੈਂ ਨਹੀਂ ਕਿਸੇ, ਮੈਂ ਐਗਰੈਸਿਵ ਬਹੁਤ ਘੱਟ ਹੁੰਦਾ, ਪਹਿਲਾਂ ਬਹੁਤ ਹੋ ਗਿਆ, ਬੜੀਆਂ ਲੜਾਈਆਂ ਲੜ ਲਈਆਂ, ਬਹੁਤ ਲੋਕਾਂ ਨਾਲ ਲੜ ਲਿਆ ਇੱਦਾਂ, ਫਿਰ ਹੌਲੀ ਹੌਲੀ ਪਤਾ ਲੱਗਿਆ ਕਿ ਇਹਦੇ ਵਿੱਚ ਕੁਛ ਨਹੀਂ ਰੱਖਿਆ ਇਹਨਾਂ ਸਭ ਕੰਮਾਂ ਦੇ ਵਿੱਚ, ਮੈਂ ਬਹੁਤ ਆਰਾਮ ਜਿਹੇ ਵਾਲਾ, ਮੇਰਾ ਧਿਆਨ ਸਾਰੀ ਦਿਹਾੜੀ ਕੰਮ 'ਚ ਰਹਿੰਦਾ ਯਾਰ, ਜ਼ਿਆਦਾ ਮੈਂ ਲੜਦਾ ਲੁੜਦਾ ਘੱਟ ਹਾਂ ਹੁਣ ਲੋਕਾਂ ਨਾਲ, ਪਹਿਲਾਂ ਬਹੁਤ ਲੜਦਾ ਸੀ। ਤੁਸੀਂ ਕਹਿੰਦੇ ਹੋ ਕਿ ਜਦੋਂ ਤੁਸੀਂ ਇੰਟਰਵਿਊ ਕਰਦੇ ਸੀ ਅਨਪਲੈਨਡ ਹੁੰਦੇ ਸੀ, ਹੈ ਨਾ, ਆਰਾਮ ਨਾਲ ਜਾ ਕੇ ਬੈਠ ਜਾਂਦੇ ਸੀ, ਕੱਲ੍ਹ ਨੂੰ ਤੁਸੀਂ ਇੰਡਸਟਰੀ ਦਾ ਹਿੱਸਾ ਬਣਨਾ, ਕੁਝ ਐਸੇ ਐਕਟਰ ਸੋਚੇ ਹੋਏ ਨੇ ਮਨ ਦੇ ਵਿੱਚ ਜਿਨ੍ਹਾਂ ਨਾਲ ਕੰਮ ਨਹੀਂ ਕਰਨਾ? ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਜੇ ਐਕਟਰਸ ਐਕਟਰਸ ਤਾਂ ਮੈਂ ਕਿਸੇ ਨਾਲ ਵੀ ਨਹੀਂ ਕਰਨਾ, ਮੈਂ ਕਿਉਂ ਕਰੂੰਗਾ, ਮੈਂ ਖੁਦ ਐਕਟਰ ਹਾਂ। ਕਹਿਣ ਦਾ ਮਤਲਬ ਇਹ ਆ ਕਿ ਫੋਰ ਐਗਜ਼ਾਮਪਲ ਕੋਈ ਦੋ ਹੀਰੋਜ਼ ਦੀ ਫਿਲਮ ਆ? ਨਹੀਂ ਨਹੀਂ, ਮੈਂ ਕਰੂੰਗਾ ਨਹੀਂ ਵੀਰੇ, ਨਹੀਂ ਨਹੀਂ। ਸੋਰਟਿਡ ਮਨ 'ਚ ਪਲਾਨ ਕੀਤਾ ਕਿ ਆਹ ਐਕਟਰਸ ਪਹਿਲਾਂ ਤੋਂ ਹੀ, ਕੁਝ ਇੱਦਾਂ ਦੇ ਐਕਟਰਸ ਵੀ ਹੋਣਗੇ ਜਿਨ੍ਹਾਂ ਨਾਲ ਕੰਮ ਕਰਨਾ ਚਾਹੋਗੇ? ਨਹੀਂ ਨਹੀਂ, ਕੋਈ ਨਹੀਂ, ਮੈਂ ਕਿਸੇ ਨਾਲ, ਮੈਂ ਦੋ ਵਾਲਾ ਕੰਮ ਹੀ ਨਹੀਂ ਕਰਨਾ ਕੋਈ, ਕਿਉਂਕਿ ਮੈਂ ਆਲਰੇਡੀ ਜਾਜ ਕੇ ਦੇਖ ਲਿਆ ਸੀ ਨਾ, ਮੈਂ ਪੁੱਛ ਲਿਆ ਸੀ ਸਾਰਿਆਂ ਨੂੰ ਬਈ ਮੈਨੂੰ ਕੰਮ ਦੇ ਦਿਓ, ਫਿਰ ਕਿਸੇ ਨੇ ਨਹੀਂ ਦਿੱਤਾ, ਹੁਣ ਤਾਂ ਮੈਂ ਕਿਸੇ ਕੋਲ ਕਿਸੇ ਨਾਲ ਕਰੂੰਗਾ ਵੀ ਨਹੀਂ, ਕਿਸੇ ਦੇ ਆਊਂਗਾ ਵੀ ਨਹੀਂ। ਹਾਂ ਮੈਂ ਹੀਰੋ ਹਾਂ, ਕੋਈ ਵਿਲਨ ਹੋਵੇ ਉਹ ਕਰੂੰਗਾ, ਇਹ ਨਹੀਂ ਕਿ ਕਿਸੇ ਫਿਲਮ ਦੇ ਦੋ ਹੀਰੋ ਹੋਣਗੇ ਤਾਂ ਉਹਦੇ 'ਚ ਖੜਾ ਮੈਂ, ਉੱਦਾਂ ਨਹੀਂ ਹੋਊਗਾ। ਮਨ 'ਚ ਇੰਨੀ ਖਟਾਸ ਕਿਉਂ ਪੈਦਾ ਹੋਈ? ਕਿਉਂਕਿ ਅਸੀਂ ਤੁਹਾਡੇ ਇੰਟਰਵਿਊਜ਼ ਦੇਖੇ ਨੇ, ਤੁਸੀਂ ਕਹਿੰਦੇ ਹੋ ਕਿ ਜਦੋਂ ਸ਼ਾਮ ਨੂੰ ਮੈਂ ਇਹਨਾਂ ਨੂੰ ਕਾਲ ਕਰਦਾ ਸੀ ਮੇਰਾ ਕੋਈ ਫੋਨ ਨਹੀਂ ਚੁੱਕਦੇ ਸੀ, ਇਸ ਗੱਲੋਂ ਜਾਂ ਕੋਈ ਹੋਰ ਰੀਜ਼ਨਸ ਹੈਗੇ ਨੇ ਤੁਹਾਡੇ ਕਿ ਤੁਹਾਨੂੰ ਕੰਮ ਨਹੀਂ ਮਿਲਿਆ ਜਾਂ ਇੰਨਾ ਟਾਈਮ ਲੱਗ ਗਿਆ, ਕੀ ਰੀਜ਼ਨਸ ਨੇ? ਕੋਈ ਰੀਜ਼ਨ ਨਹੀਂ, ਖਟਾਸ ਵੀ ਨਹੀਂ ਹੈਗੀ, ਇਹ ਤਾਂ ਸੱਚ ਹੈ। ਮਤਲਬ ਤੁਸੀਂ ਮੈਨੂੰ ਪੁੱਛਿਆ ਦੋ ਹੀਰੋ ਵਾਲੀ ਫਿਲਮ ਕਰਨੀ ਚਾਹੀਦੀ, ਮੈਂ ਨਹੀਂ ਕਰੂੰਗਾ ਯਾਰ, ਮੇਰੀ ਆਪਦੀ ਚੁਆਇਸ ਆ ਉਹ, ਮੈਂ ਨਹੀਂ ਕਰਨਾ ਚਾਹੁੰਦਾ, ਮੈਨੂੰ ਐਂ ਲੱਗਦਾ ਮੈਂ ਆਪਦੀ ਇੱਕ ਵੱਖਰੀ ਲਾਈਨ ਬਣਾ ਰਿਹਾ, ਮੈਂ ਉਹਦੇ 'ਤੇ ਤੁਰਾਂ ਰੈਦਰ ਦੈਨ ਦੋ ਹੀਰੋ ਵਾਲੀ ਫਿਲਮ ਕਰਨੀ, ਪਹਿਲੀ ਕਰਨੀ ਚਾਹੀਦੀ ਹੈ ਮੈਨੂੰ, ਮੈਂ ਪਹਿਲੀ ਨਹੀਂ ਕੀਤੀ ਫਿਰ ਮੈਂ ਅੱਗੇ ਤੀਜੀ ਥੋੜ੍ਹੀ ਕਰੂੰਗਾ, ਹੁਣ ਚੌਥੀ ਕਿਉਂ ਕਰੂੰਗਾ, ਮੈਂ ਨਹੀਂ ਕਰੂੰਗਾ। ਅਤੇ ਦੂਜੀ ਗੱਲ, ਮੈਨੂੰ ਲੱਗਦਾ ਜਿਹੜੀ ਚੀਜ਼ 'ਤੇ ਮੈਂ ਮਿਹਨਤ ਕਰਦਾ ਉਹ ਮੈਂ ਆਪਦੀ ਚੀਜ਼ ਸਮਝ ਕੇ ਹੀ ਮਿਹਨਤ ਕਰਦਾ, ਕਿਸੇ ਹੋਰ ਨਾਲ ਸਕਰੀਨ ਸ਼ੇਅਰ ਕਰੂੰਗਾ, ਅਗਲਾ ਨਾ ਕਰੇ ਕਰੇ, ਮੈਂ ਕਿਉਂ ਪਰੇਸ਼ਾਨੀ ਲੈਣੀ, ਹੈ ਨਾ। ਸੋ ਇਸ ਕਰਕੇ ਕੋਈ ਇੱਦਾਂ ਖਟਾਸ ਨਹੀਂ ਹੈ, ਕੋਈ ਇੱਦਾਂ ਦੀ ਕੋਈ ਰੌਲਾ ਨਹੀਂ ਕਿਸੇ ਨਾਲ ਆਪਣਾ। ਬਾਈਕ ਖੁਦ ਚਲਾਈ ਤੁਸੀਂ ਇਸ ਚੋਬਰ ਫਿਲਮ? ਹਾਂ ਜੀ ਵੀਰੇ, ਸਾਰੇ ਸਟੰਟਸ ਆਪ ਕੀਤੇ, ਸਾਰਾ ਮੋਟਰਸਾਈਕਲ ਆਪ ਚਲਾਇਆ, ਸਾਰਾ ਭਜਾਇਆ, ਜੋ ਵੀ ਕੀਤਾ ਸਭ ਖੁਦ ਕੀਤਾ। ਇੱਦਾਂ ਕਿਉਂ, ਤੁਸੀਂ ਸਟੰਟਮੈਨ ਵੀ ਹਾਇਰ ਕਰ ਸਕਦੇ ਸੀ? ਮੈਨੂੰ ਸ਼ੌਂਕ ਆ ਕਿ ਇਹ ਕੰਮ ਕਰਨੇ, ਤਾਂ ਹੀ ਫਿਲਮ ਕੀਤੀ ਇਹ ਵਾਲੀ। ਹਾਂ ਇਹ ਫਿਲਮ ਹੀ ਤਾਂ ਕੀਤੀ ਕਿਉਂਕਿ ਇਹਦੇ 'ਚ ਮੈਂ ਇੱਦਾਂ ਮੋਟਰਸਾਈਕਲ ਚਲਾਉਣਾ ਚਾਹੁੰਦਾ ਸੀ, ਕਿਉਂਕਿ ਸਵਾਦ ਆਉਂਦਾ ਯਾਰ ਕਈ ਵਾਰੀ ਜ਼ਿੰਦਗੀ 'ਚ, ਤੁਸੀਂ ਉਹ ਕੰਮ ਕਰਨੇ ਚਾਹੀਦੇ ਜਿਹ 'ਚ ਤੁਹਾਨੂੰ ਮਜ਼ਾ ਆਉਂਦਾ, ਮਤਲਬ ਮੈਂ ਆਪਦੇ ਸਵਾਦ ਲਈ ਕੰਮ ਕਰਦਾ। ਮੈਟਰ ਕੀ ਕਰਦਾ ਫਿਰ ਤੁਹਾਡੇ ਲਈ, ਤੁਹਾਡੀ ਐਕਟਿੰਗ ਕੋਈ ਐਪਰੀਸ਼ੀਏਟ ਕਰਦੇ ਉਹ ਤੁਹਾਨੂੰ ਚੰਗਾ ਲੱਗਦਾ ਕਿ ਮੇਰੀ ਐਕਟਿੰਗ ਨੂੰ ਜਾਂ ਮੇਰੇ ਕੰਮ ਨੂੰ ਪਸੰਦ ਕੀਤਾ, ਬਾਕਸ ਆਫਿਸ 'ਤੇ ਜੋ ਕਮਾਈ ਹੋਏਗੀ ਉਹ ਮੈਟਰ ਕਰੇਗੀ ਤੁਹਾਡੇ ਲਈ? ਦੇਖੋ ਮੇਰੇ ਲਈ ਤਾਂ ਮੇਰਾ ਕੰਮ ਮੈਟਰ ਕਰਦਾ, ਪਰ ਮੇਰੀ ਤਰੱਕੀ ਤਾਂ ਹੀ ਹੋਊਗੀ ਜੇ ਬਾਕਸ ਆਫਿਸ ਵਧੀਆ ਹੋਊਗਾ। ਸੋ ਬਾਕਸ ਆਫਿਸ ਲੋਕ ਜਦੋਂ ਫਿਲਮ ਦੇਖਣ ਜਾਣਗੇ ਉਦੋਂ ਹੀ, ਜੇ ਕਹੋ ਕਿ ਕੰਮ ਬਹੁਤ ਵਧੀਆ ਸੀ ਅਤੇ ਫਿਲਮ ਵੇਖਣ ਨਹੀਂ ਗਿਆ ਕੋਈ, ਅਤੇ ਫਿਰ ਉਹਦੇ 'ਚ ਤੁਹਾਡੀ ਸੈਟਿਸਫੈਕਸ਼ਨ ਜਿਹੜੀ ਐਂ ਤੁਹਾਨੂੰ ਐਂ ਲੱਗਣ ਲੱਗ ਜਾਂਦਾ ਕਿ ਯਾਰ ਪਤਾ ਨਹੀਂ ਕਿਤੇ ਕੋਈ ਕਮੀ ਰਹਿ ਗਈ ਹੈ ਸ਼ਾਇਦ, ਪਰ
ਤੂੰ ਕਿਸੇ ਨੇ ਇਦਾਂ ਕਿਹਾ ਆਫਟਰ ਸ਼ੂਟਰ ਜਾਂ ਹੁਣ ਤੱਕ ਦੇ ਚੋਬਰ ਤੱਕ ਦੇ ਸਫ਼ਰ ਤੱਕ ਕਿ ਜੇ ਯਾਰ ਤੂੰ ਗਲਤ ਸਿਨੇਮਾ ਕਰਦਾ ਪਿਆ ਸਿਨੇਮਾ ਨਾ ਕਰ? ਕਿਸੇ ਨੇ ਪਰਸਨਲੀ ਤੁਹਾਨੂੰ ਤੱਕ ਅਪਰੋਚ ਕੀਤੀ ਹੋਵੇ? ਨਹੀਂ ਨਹੀਂ ਇੱਦਾਂ ਨਹੀਂ ਕਿਹਾ, ਮੈਂ ਕਿਸੇ ਨੂੰ ਇੰਨੀ ਜਗ੍ਹਾ ਨਹੀਂ ਦਿੰਦਾ ਕਿ ਕੋਈ ਬੰਦਾ ਮੈਨੂੰ ਇੱਦਾਂ ਆ ਕੇ ਸਲਾਹ ਦੇਵੇ। ਲਾਈਫ 'ਚ ਐਟੀਟਿਊਡ ਮੈਟਰ ਕਰਦਾ ਤੁਹਾਡੇ ਲਈ ਬਹੁਤ ਜ਼ਿਆਦਾ ਮੈਨੂੰ ਲੱਗਦਾ? ਨਹੀਂ ਨਹੀਂ ਮੇਰੇ ਲਈ ਕੁਛ ਨਹੀਂ, ਮੇਰੇ ਲਈ ਐਟੀਟਿਊਡ ਨਹੀਂ ਮੈਟਰ ਕਰਦਾ। ਐਟੀਟਿਊਡ ਆਕੜ ਵਾਲਾ ਨਹੀਂ, ਜੋ ਐਟੀਟਿਊਡ ਲੈ ਕੇ ਤੁਸੀਂ ਚੱਲਦੇ ਪਏ ਤੁਹਾਡੀ ਆਪਣੀ ਪਰਸਨੈਲਿਟੀ ਦੀ ਗੱਲ ਕਰਦਾ ਪਿਆ। ਹਾਂ ਮੈਨੂੰ ਐਂ ਲੱਗਦਾ ਜੋ ਤੁਹਾਨੂੰ ਠੀਕ ਲੱਗਦਾ ਤੁਹਾਨੂੰ ਉਹ ਕਰਨਾ ਚਾਹੀਦਾ, ਅਤੇ ਤੁਸੀਂ ਉਹ ਉਦੋਂ ਹੀ ਕਰ ਸਕਦੇ ਜਦੋਂ ਤੁਹਾਨੂੰ ਸੱਟਾਂ ਵੱਜੀਆਂ ਹੋਣ, ਤੁਸੀਂ ਡਿੱਗੇ ਹੋਵੋ ਫਿਰ ਉੱਠੇ ਹੋਵੋ, ਤੁਹਾਡਾ ਐਕਸਪੀਰੀਅੰਸ ਉੱਥੇ ਆਉਂਦਾ ਕੰਮ। ਜੇ ਤੁਸੀਂ ਕੁਛ ਕੀਤਾ ਹੀ ਨਹੀਂ ਹੈ ਜ਼ਿੰਦਗੀ 'ਚ ਅਤੇ ਤੁਸੀਂ ਉੱਠ ਕੇ ਇੱਦਾਂ ਕਹਿਣ ਲੱਗ ਜਾਓ ਕਿ ਨਹੀਂ ਨਹੀਂ ਆਪਾਂ ਨਹੀਂ ਕਰਦੇ ਇਹ ਕਰਦੇ, ਉਹ ਗਲਤ ਗੱਲ ਹੁੰਦੀ ਆ। ਮੈਂ ਸਾਰੀਆਂ ਚੀਜ਼ਾਂ ਪਹਿਲਾਂ ਕੀਤੀਆਂ ਨੇ, ਮੈਂ ਸਾਰਿਆਂ ਕੋਲ ਗਿਆ ਆ, ਮੈਂ ਸਾਰਿਆਂ ਦੀਆਂ ਮਿੰਨਤਾਂ ਵੀ ਕੀਤੀਆਂ ਨੇ, ਮੈਂ ਸਾਰਿਆਂ ਨੂੰ ਕਿਹਾ ਕੰਮ ਵੀ ਦਿਓ, ਫਿਰ ਜਦੋਂ ਮੇਰੀ ਕਿਸੇ ਨੇ ਨਹੀਂ ਸੁਣੀ ਤਾਂ ਹੁਣ ਤਾਂ ਮੈਂ ਕਿਸੇ ਦੀ ਸਲਾਹ ਵੀ ਲੈਂਦਾ ਨਹੀਂ। ਮੈਂ ਨਵੰਬਰ ਦਾ ਮਹੀਨਾ ਆਲਮੋਸਟ ਤੁਹਾਡੇ ਕੋਲ, ਮਿਡ ਤੱਕ ਤੁਸੀਂ ਹੈਗੇ ਹੋ, ਕੁਝ ਦਿਨ ਹੀ ਰਹਿ ਗਏ ਨੇ। ਹੁਣ ਮਨ ਦੇ ਵਿੱਚ ਹੈਗੀ ਕੋਈ ਨਰਵਸਨੈਸ, ਐਕਸਾਈਟਮੈਂਟ ਜਾਂ ਐਗਜ਼ਾਈਟੀ ਕੰਮ ਨੂੰ ਲੈ ਕੇ, ਜਾਂ ਹੁਣ ਬਿਲਕੁਲ ਨਿਊਟਰਲ ਹੋ ਗਏ? ਯਾਰ ਮੈਂ ਵੇਟ ਕਰਦਾ ਬਸ ਕਿ ਪਰਮਾਤਮਾ ਕਰੇ ਲੋਕਾਂ ਨੂੰ ਮੇਰੀ ਫਿਲਮ ਵਧੀਆ ਲੱਗੇ, ਹੈ ਨਾ। 11 ਨਵੰਬਰ ਨੂੰ ਜਿਹੜੇ ਚੋਬਰ ਆਉਣੀ ਥੀਏਟਰ 'ਚ, ਉਹ ਸਾਰੇ ਲੋਕ ਦੇਖ ਕੇ ਕਹਿਣ ਕਿ ਇਹ ਬਹੁਤ ਵਧੀਆ ਫਿਲਮ ਆ। ਸੋ ਮੈਂ ਸਿਰਫ ਉਸ ਦਿਨ ਦੀ ਵੇਟ ਕਰਦਾ। ਜਦੋਂ ਕੋਈ ਇੱਦਾਂ ਦਾ ਤੁਹਾਡੇ ਨਾਲ ਹੋ ਜਾਂਦਾ, ਜਿੱਦਾਂ ਸ਼ੂਟਰ ਵਾਲਾ ਹੋਇਆ, ਜਦੋਂ ਤੁਹਾਨੂੰ ਪਤਾ ਲੱਗਾ ਕਿ ਫਿਲਮ ਬੈਨ ਹੋ ਗਈ, ਹੁਣ ਨਹੀਂ ਲੱਗੂਗੀ ਥੀਏਟਰਸ ਦੇ ਵਿੱਚ, ਉਹ ਜਿਹੜਾ ਇੱਕ ਰਾਤਾਂ ਦੀ ਨੀਂਦ ਹੁੰਦੀ ਆ ਉਹ ਉੱਡੀ, ਕਿਉਂਕਿ ਇਹਨੇ ਦਿਲ ਨਾਲ ਤੁਸੀਂ ਕਹਿੰਦੇ ਮੈਂ ਬਹੁਤ ਮਿਹਨਤ ਕਰਦਾ ਫਿਲਮ 200% ਦਿੰਦਾ, ਉਹ ਦੌਰ ਸੀ ਉਹ ਕਿਵੇਂ ਗੁਜ਼ਰਿਆ ਫਿਰ ਉਹ ਹੁਣ ਤੱਕ ਦਾ? ਦੋ ਚੋਇਸਾਂ ਹੁੰਦੀਆਂ ਵੀਰੇ ਜੋ ਤੁਹਾਡੇ ਨਾਲ ਇੱਦਾਂ ਦੀ ਘਟਨਾ ਹੋ ਜਾਵੇ, ਜਾਂ ਤਾਂ ਤੁਸੀਂ ਉਹਨੂੰ ਲੈ ਕੇ ਬਹਿ ਜਾਓ, ਜਾਂ ਉਹਨੂੰ ਨਾਲ ਕੈਰੀ ਕਰ ਲਓ ਕਿ ਜ਼ਿੰਦਗੀ 'ਚ ਅੱਗੇ ਜੋ ਕੋਈ ਮਿਸਟੇਕ ਹੋਈ ਆ ਅੱਗੇ ਨਾ ਕਰੋ, ਅਤੇ ਫਿਰ ਉਹਨੂੰ ਅੱਗੇ ਮੂਵ ਹੋ ਜਾਓ। ਅਤੇ ਮੈਂ ਦੂਜੇ 'ਚ ਬਿਲੀਵ ਕਰਦਾ, ਮੈਂ ਹਮੇਸ਼ਾ ਮੂਵ ਕਰਦਾ ਯਾਰ, ਮੈਂ ਫਸਦਾ ਨਹੀਂ ਗਾ ਕਿਸੇ ਸਿਚੁਏਸ਼ਨ 'ਚ ਕਿ ਮਾੜਾ ਹੋ ਗਿਆ ਤਾਂ ਉਹਨੂੰ ਲੈ ਕੇ ਬਹਿ ਜਾਂ। ਮੈਂ 5-10 ਮਿੰਟ ਬਹਿ ਸਕਦਾ ਕਿਉਂਕਿ ਮੈਂ ਇਨਸਾਨ ਹਾਂ, ਮੈਨੂੰ ਵੀ ਬੁਰਾ ਲੱਗਦਾ ਆ, ਮੇਰੇ ਕੋਲ ਵੀ ਦਿਲ ਆ, ਹੈ ਨਾ, ਮੇਰਾ ਦਿਲ ਦੁਖਦਾ ਆ। ਸੋ ਉਹ ਪਰੇਸ਼ਾਨੀ ਆਉਂਦੀ ਆ, ਪਰ ਉਹ 5-10 ਮਿੰਟ 'ਚ ਮੈਂ ਠੀਕ ਕਰ ਲੈਂਦਾ। ਫਿਰ ਉਸ ਦੌਰ 'ਚੋਂ ਤੁਸੀਂ ਕੀ ਸਿੱਖਿਆ ਜੋ ਸ਼ੂਟਰ ਦੇ ਨਾਲ ਹੋਇਆ, ਜੋ ਪਰਸਨਲੀ ਤੁਹਾਡੇ ਨਾਲ ਹੋਇਆ, ਕਿਉਂਕਿ ਤੁਸੀਂ ਇੱਕ ਜੀਵਨ ਨੂੰ ਜੀ ਕੇ ਹਟੇ ਹੋ, ਉਸ ਦੌਰ ਤੋਂ ਤੁਸੀਂ ਕੀ ਸਿੱਖਿਆ, ਚਾਹੇ ਉਹ ਪ੍ਰੋਸੈਸ ਤੋਂ ਹੋਵੇ, ਚਾਹੇ ਆਫਟਰ ਜੋ ਬੈਨ ਲੱਗਾ ਫਿਲਮ 'ਤੇ, ਉੱਥੋਂ ਕੁਝ ਸਿੱਖਿਆ ਹੋਵੇ ਤੁਸੀਂ? ਮੈਂ ਸਿੱਖਿਆ ਕਿ ਵਧੀਆ ਕੰਮ ਕੀਤਾ ਸੀ ਤਾਂ ਹੀ ਇਹ ਸਾਰਾ ਕੁਝ ਹੋਇਆ, ਜੇ ਮੈਂ ਨਹੀਂ ਕੀਤਾ ਹੁੰਦਾ ਵਧੀਆ ਤਾਂ ਫਿਰ ਇਹ ਸਾਰਾ ਕੁਝ ਨਹੀਂ ਹੋਣਾ ਸੀ। ਬਹੁਤ ਪੋਜ਼ਿਟਿਵ ਐਟੀਟਿਊਡ ਲੈ ਕੇ ਚੱਲਦੇ ਹੋ ਤੁਸੀਂ, ਜੋ ਕਿ ਚੰਗੀ ਗੱਲ ਆ। ਹਾਂਜੀ, ਮਤਲਬ ਓਬਵੀਅਸਲੀ ਉਹ ਫਿਲਮ 'ਤੇ ਬੈਨ ਹੀ ਨਹੀਂ ਲੱਗਣਾ ਸੀ ਜੇ ਵਧੀਆ ਨਾ ਹੁੰਦਾ, ਉਹ ਵਧੀਆ ਸੀ ਤਾਂ ਉਹਦੇ 'ਤੇ ਬੈਨ ਲਵਾਇਆ ਨਾ, ਜੇ ਉਹ ਨਾ ਵਧੀਆ ਹੁੰਦਾ ਫਿਰ ਬੈਨ ਨਹੀਂ ਲੱਗਣਾ ਸੀ, ਵਧੀਆ ਸੀ ਫਿਰ ਇੱਥੋਂ ਪਤਾ ਲੱਗਿਆ ਠੀਕ ਆ ਜੋ ਮੈਂ ਸੋਚ ਰਿਹਾ ਠੀਕ ਹੋ ਰਿਹਾ। ਥੋੜ੍ਹਾ ਪੋਲੀਟੀਕਲ ਹੋ ਜਾਏਗਾ ਸਵਾਲ ਸ਼ਾਇਦ, ਮੈਨੂੰ ਪੁੱਛ ਲੈਣਾ, ਹੁਣ ਤਾਂ ਕਹਿੰਦੇ ਕਲਾਕਾਰਾਂ ਦੀ ਸਰਕਾਰ ਆਮ ਆਦਮੀ ਪਾਰਟੀ, ਉਦੋਂ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ, ਕਲਾਕਾਰ ਨੂੰ ਸਮਝਣਗੇ, ਉਹਨਾਂ ਨਾਲ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਕਿ ਸ਼ੂਟਰ ਹੁਣ ਰਿਲੀਜ਼ ਕਰ ਦੇਣੀ ਚਾਹੀਦੀ ਥੀਏਟਰਸ ਦੇ ਵਿੱਚ? ਨਹੀਂ ਉਹ ਉਹਨਾਂ ਨੇ ਆਪਦਾ ਕੰਮ ਕੀਤਾ, ਫਿਰ ਅਸੀਂ ਕੋਰਟ 'ਚ ਕੇਸ ਜਿੱਤੇ ਨਾ, ਅਤੇ ਕੋਰਟ 'ਚ ਕੇਸ ਜਿੱਤ ਕੇ ਫਿਰ ਇਸ ਸਾਲ ਜਨਵਰੀ 'ਚ ਲਾਈ ਸੀ, ਉਦੋਂ ਕੋਵਿਡ ਰਿਸਟ੍ਰਿਕਸ਼ਨ ਸੀਗੀਆਂ, ਹੈ ਨਾ, ਤੁਸੀਂ ਪਤਾ ਨਹੀਂ ਘਰੋਂ ਵੀ ਨਹੀਂ ਨਿਕਲਦਾ ਸੀ ਉਦੋਂ ਬੰਦਾ। ਸੋ ਉਦੋਂ ਥੀਏਟਰ 'ਚ ਅਸੀਂ ਸਿਰਫ ਇਸ ਕਰਕੇ ਲਾਈ ਸੀ ਕਿਉਂਕਿ ਅਸੀਂ ਕੇਸ ਜਿੱਤ ਗਏ ਸੀਗੇ, ਸੋ ਅਸੀਂ ਜਿੱਤਦੇ ਹੀ ਨਾ ਜੇ ਉਦੋਂ, ਮਤਲਬ ਜੇ ਅਸੀਂ ਗਲਤ ਹੁੰਦੇ ਤਾਂ। ਚਲੋ ਗੁੱਡ ਲੱਕ ਹੈ ਤੁਹਾਨੂੰ ਤੁਹਾਡੇ ਫਿਊਚਰ ਵਾਸਤੇ, ਤੁਹਾਡੀ ਆ ਫਿਲਮਸ ਵਾਸਤੇ, ਖਾਸ ਕਰਕੇ ਚੋਬਰ ਵਾਸਤੇ, ਕਿਉਂਕਿ ਟ੍ਰੇਲਰ ਬਹੁਤ ਸੋਹਣਾ ਹੈ, ਲੋਕ ਪਸੰਦ ਕਰਦੇ ਪਏ ਨੇ, ਐਪਰੀਸ਼ੀਏਟ ਕਰਦੇ ਪਏ ਨੇ ਤੁਹਾਨੂੰ। ਥੈਂਕ ਯੂ ਸੋ ਮਚ ਵੀਰੇ, ਐਂਡ ਗੋਡ ਬਲੈਸ ਯੂ, ਪਰਮਾਤਮਾ ਕਰੇ ਤੁਹਾਡਾ ਚੈਨਲ ਅਤੇ ਤੁਹਾਡਾ ਪਰਿਵਾਰ ਚੜ੍ਹਦੀ ਕਲਾ 'ਚ ਰਹੇ। ਸੇਮ ਟੂ ਯੂ ਭਾਜੀ, ਥੈਂਕ ਯੂ ਸੋ ਮਚ। ਸੋ ਦੋਸਤੋ, ਇਹ ਸਨ ਜੇ ਰੰਧਾਵਾ, ਕੀ ਕੁਝ ਕਹਿਣਾ ਹੈ ਤੁਹਾਡਾ ਇਹਨਾਂ ਦੇ ਬਾਰੇ, ਆਪਣੀ ਰਾਏ ਜ਼ਰੂਰ ਦਿਓ, ਅਤੇ ਦੇਖਦੇ ਰਹੋ ਸਾਡਾ ਚੈਨਲ ਜਿਹਦਾ ਨਾਂ ਹੈ ਫਿਲਮੀ ਜੰਕਸ਼ਨ।